ਭਾਈ ਲੈਣਾ ਜੀ ਦੀ ਨਜ਼ਰ ਵਿੱਚ ਗੁਰੂ ਨਾਨਕ ਆਮ ਵਿਅਕਤੀ ਨਹੀਂ ਸੀ ਭਾਈ ਲੈਣਾ ਜੀ ਦੀ ਨਜ਼ਰ ਵਿੱਚ ਗੁਰੂ ਨਾਨਕ ਮਨੁੱਖ ਮਾਤਰ ਵੀ ਨਹੀਂ ਭਾਈ ਲੈਣਾ ਜੀ ਦੀ ਨਜ਼ਰ ਵਿੱਚ ਗੁਰੂ ਨਾਨਕ ਸੰਤ ਨਜ਼ਰ 'ਚ ਵੀ ਨਹੀਂ ਦੇਖੇ ਭਾਈ ਲਹਿਣਾ ਜੀ ਦੀ ਨਜ਼ਰ ਵਿੱਚ ਗੁਰੂ ਨਾਨਕ ਆਪ ਨਿਰੰਕਾਰ ਭਾਵਨਾ ਸੀ ਆਖੋ ਸਤ ਤੀਜਾ ਭਜਨ ਲਿਖਿਆ ਭਾਈ ਵੀਰ ਕਿੱਥੇ ਬਹਿ ਕੇ ਲਿਖਿਆ ਕਹਿੰਦੇ ਭਾਈ ਲਹਿਣਾ ਜੀ ਜਿਹਨਾਂ ਦਾ 21 ਅਪ੍ਰੈਲ ਆਗਮਨ ਦਿਨ ਲੰਘਿਆ ਭਾਈ ਵੀਰ ਸਿੰਘ ਲਿਖਦੇ ਦੁਨੀਆਂ ਨੇ ਭੁੱਲੇ ਰਹਿਣਾ ਕਿਸੇ ਨੇ ਕਹਿਣਾ ਜੀ ਗੁਰੂ ਨਾਨਕ ਮਨੁੱਖ ਹੈ ਸਿੱਖ ਹੈ ਵਿਅਕਤੀ ਹੈ ਭਾਈ ਵੀਰ ਸਿੰਘ ਲਿਖਦੇ ਭਾਈ ਲਹਿਣਾ ਜੀ ਨੇ ਸਾਰੇ ਜਗਤ ਨੂੰ ਗੁਰੂ ਨਾਨਕ ਨੂੰ ਕਿਵੇਂ ਸੇਵੀਦਾ ਇਹਦੀ ਜਾਚ ਸਿਖਾ ਦਿੱਤੀ ਇਸ ਤਰ੍ਹਾਂ ਸੇਵੀਦਾ ਤੇ ਗੁਰੂ ਨਾਨਕ ਤੇਰੇ ਤੋਂ ਪਰੇ ਨਿਰੰਕਾਰ ਹੋਰ ਕੋਈ ਹੈ ਹੀ ਨਹੀਂ ਗਿਆਨ ਧਿਆਨ ਕਿਛ ਕਰਨ ਜਾਣਾ ਤੇਰੀ ਗਿਆਨ ਧਿਆਨ ਕਿਛ ਕਰਨ ਜਾਣਾ ਸਾਰਨ ਜਾਣਾ ਤੇਰੀ ਹਫਤ ਵੱਡਾ ਸਤਿਗੁਰ ਨਾਨਕ ਗੱਲ ਰੱਖੀ ਤੇਰੀ ਹਫਤ ਵੱਡਾ ਸਤਿਗੁਰ ਨਾਨਕ ਗੱਲ ਰੱਖੀ ਤੇਰੀ ਇੱਕ ਤੋਂ ਅਗਲਾ ਬਚਨ ਜੇ ਲੈਣਾ ਜੀ ਨਾਂ ਦੇ 21 ਤਰੀਕ ਲੰਘੀ ਜੇ ਆਏ ਰਾਜਾ ਰਾਮ ਭਤਾਰਾ
ਭਾਈ ਵੀਰ ਸਿੰਘ ਜੀ ਦਾ ਅਗਲਾ ਬਚਨ ਜੇ ਲੈਣਾ ਜੀ ਨਾਂ ਦੇ ਉਹ ਕਹਿੰਦੇ ਜੇ ਲੈਣਾ ਜੀ ਨਾਂ ਆਂਦੇ ਤੇ ਸਿੱਖੀ ਦੇ ਪੂਰਨੇ ਅੰਧੂਰੇ ਰਹਿ ਜਾਣੇ ਗੱਜ ਕੇ ਆਪੋ ਸਾ ਜਿਨ੍ਹਾਂ ਪੂਰਨਿਆਂ ਦੇ ਸਿੱਖੀ ਚੱਲਣੀ ਹੈ ਅੰਧੂਰੇ ਹੀ ਰਹਿ ਜਾਣੇ ਉਹਨਾਂ ਨੇ ਪੂਰਨੇ ਪਾਏ ਕਿਧਰੇ ਹੋਰ ਝਾਕਣ ਦੀ ਲੋੜ ਨਹੀਂ ਗੁਰੂ ਨਾਨਕ ਨੂੰ ਇਹ ਸਮਝ ਕੇ ਪੂਜ ਕਿਤੇ ਹੋਰ ਨਾ ਝਾਕ ਕੀ ਸਮਝ ਇੱਕ ਤੋਂ ਸੁਲੱਖਣੀ ਜੀ ਦੇ ਚਰਨਾਂ ਜੀ ਦੇ ਭਾਈ ਲੈਣਾ ਪੁੱਛਦੇ ਜੀ ਗੁਰੂ ਨਾਨਕ ਸਾਹਿਬ ਕਿੱਥੇ ਮਾਤਾ ਜੀ ਕਹਿੰਦੇ ਉਹ ਖੇਤਾਂ ਚ ਗਏ ਖੇਤਾਂ ਚਲੇ ਗਏ ਚਾਵਲਾਂ ਨੂੰ ਧਾਨ ਵੀ ਕਹਿੰਦੇ ਬਾਬੇ ਨਾਨਕ ਨੇ ਦੁਕਾਨਦਾਰੀ ਵੀ ਕੀਤੀ ਹੈ ਨੌਕਰੀ ਵੀ ਕੀਤੀ ਹੈ ਖੇਤੀ ਵੀ ਕੀਤੀ ਆਖੋ ਸਤਿਨਾਮ ਸਾਰਾ ਕੁਝ ਹੀ ਸਾਨੂੰ ਕਰਨ ਦੀ ਜਾਚ ਸਿਖਾਈ ਜੇ ਦੁਕਾਨਦਾਰੀ ਕੀਤੀ ਬੇਬੇ ਨਾਨਕੀ ਦਾ ਵੇੜਾ ਜਿੱਥੇ ਤੋਲੇ ਤੇਰਾ ਤੇਰਾ ਬੇਬੇ ਨਾਨਕੀ ਦਾ ਵੇੜਾ ਜਿੱਥੇ ਤੋਲੇ ਤੇਰਾ ਤੇਰਾ ਦੁਕਾਨਦਾਰੀ ਸੀ ਤੇਰਾ ਤੇਰਾ ਖਾਵੇ ਖਰਚੇ ਰਲ ਮਿਲ ਭਾਈ ਟੋਟ ਨਾ ਆਵੇ ਵਧਦੋ ਜਾਈ ਖਰਚੇ ਰਲ ਮਿਲ ਭਾਈ ਟੋਟ ਨਾ ਆਵੇ ਵਧਦੋ ਜਾਈ ਬੇਬੇ ਨਾਨਕੀ ਦਾ ਵੇੜਾ ਜੇ ਤੋਲੇ ਤੇਰਾ ਤੇਰਾ
نوکری بھی سی ملک ریدی لالا گولا میرا ناؤں سبھاگا گر کی بچنی ہاٹ بچانا جتلایا تتلاگا کھیتی دی جتھے گرو کا رضا بچا ہو سکے کریا کرو آخو ساتھ کریا میں بڑا رہا گرو نانک کھیتاں وچ تان چاول چونا اودے وچ جی گھا بوٹی مکس ہو جاندی گرو نانک نا گھا بوٹی اونوں وکھرا کری جاندی تان وکھرا جب کھا بوٹی دی ٹھیری لگ گئی نا وہ دی پانڈ بند تھی وچوں چکڑ چورے پانڈ بند تھی گرو نانک صاحب کہندے لینا جی یہ پانڈ چک لو تے ہن اگلی گل مینوں بڑی بچی عام تے ہی سندے ہاں وی پانڈ چکائی تے بھیجیا گرو نانک صاحب کہندے لینا جی پانڈ چک لو یہ گھر پشواں دے ڈنگراں دے کھان نو کام آجو گی یہ بھی اجایا نہ جاوے آکھو ساتھ نہ اتھوں دا جا لالو بھی بابے دی لیکاں کیڑی پورنے کیڑے ہن ایک چھوٹی جی گل ہے جڑا تان دے وچوں گھا پھوس نکلدا ہے بھئی یار اوتھے سٹ دے اودی وی پنڈ چکا تے کہندے لینا جی پشواں نو تو گھا پھوس کسے کام نہیں تھی پشو شک لین گے ڈنگر شک لین گے اے کرتار پور دی وار او جدوں پھر کان پنڈ چکی تے او چکڑ جون ڈیا سی کار لے آ کے رکھی ماتا جی کہندے ماتا سلکھنی گرو نانک صاحب دا پتہ نہیں لگدا کی کردے او بیچارے گھروں لون دی پنڈ چک کے لے آئے ایتھے آ کے آ پنڈ چکا کے ایڈی بھاری پنڈ جدوں گرو نانک صاحب آئے تے ماتا جی نے لمبا دتا کہندے جی ایڈی بھاری پنڈ چکا تی ਇਹਦਾ ਜਵਾਬ ਭਾਈ ਪਿੰਦਰਪਾਲ ਸਿੰਘ ਜੀ ਨੇ ਇੰਜ ਲਿਖਿਆ ਮਾਤਾ ਨੇ ਜਦੋਂ ਕਿਹਾ ਨਾ ਵੀ ਐਡੀ ਭਾਰੀ ਉਹ ਲੂਣ ਦੀ ਪੰਡ ਲੈ ਕੇ ਆਏ ਘਰੋਂ ਕੋਈ ਚੱਕ ਕੇ ਇੱਥੇ ਤੁਹਾਨੂੰ ਦਰਸ਼ਨ ਕਰਨ ਗਏ ਤੁਸੀਂ ਕਾਫੂਸ ਵਾਲੀ ਪੰਡ ਚੁਕਾ ਤੀ ਐਡੀ ਭਾਰੀ ਭਾਈ ਪਿੰਦਰਪਾਲ ਸਿੰਘ ਨੇ ਲਿਖਿਆ ਗੁਰੂ ਨਾਨਕ ਸਾਹਿਬ ਮਾਤਾ ਸੁਲੱਖਣੀ ਜੀ ਨੂੰ ਕਹਿੰਦੇ ਐ ਐਡੀ ਭਾਰੀ ਪੰਡ ਚੁੱਕਣ ਵਾਲਾ ਮੈਨੂੰ ਇਹਦੇ ਤੋਂ ਇਲਾਵਾ ਹੋਰ ਕੋਈ ਨਜ਼ਰ ਹੀ ਨਹੀਂ ਆਇਆ ਜਗਾਰਾ ਦਿਓ ਗੱਜ ਗੱਜ ਐਡੀ ਭਾਰੀ ਪੰਡ ਚੁੱਕਣ ਵਾਲਾ ਮੈਨੂੰ ਇਹਦੇ ਤੋਂ ਇਲਾਵਾ ਨਜ਼ਰ ਹੀ ਨਹੀਂ ਆਇਆ ਜਿਨ੍ਹਾਂ ਦਾ 21 ਤਰੀਕ ਆਗਮਨ ਦਿਨ ਲੱਗੇ ਭਾਈ ਵੀਰ ਸਿੰਘ ਜੀ ਨੇ ਇਸ ਸਮੇਂ ਨੂੰ ਇੰਜ ਲਿਖਿਆ ਕੋਈ ਸੁਣ ਲਓ ਮਾਤਾ ਸੁਲੱਖਣੀ ਨੇ ਕਿਹਾ ਜੀ ਉਹ ਲੂਣ ਦੀ ਪੰਡ ਲੈ ਕੇ ਆਏ ਐਡੀ ਦੂਰੋਂ ਘਰੋਂ ਤੇ ਆਹ ਤੁਸੀਂ ਆਉਂਦੇ ਆ ਦਰਸ਼ਨ ਕਰਨ ਗਏ ਆ ਚੁਕਾ ਤੀ ਐਡੀ ਭਾਰੀ ਪੰਡ ਚੁਕਾ ਦਿਲ ਕਰੇ ਜਕਾਰਾ ਦੇਣਾ ਮੈਨੂੰ ਤਾਂ ਇੱਥੇ ਵੱਜੇ ਵੱਜੇ ਆ ਪੜ੍ਹਾਈ ਕਰਿਓ ਇੱਕ ਤੂੰ ਐਡੀ ਭਾਰੀ ਪੰਡ ਚੁਕਾ ਦੇ ਭਾਈ ਵੀਰ ਸਿੰਘ ਨੇ ਭਾਈ ਪਿੰਦਰਪਾਲ ਜੀ ਨੇ ਜਿਵੇਂ ਲਿਖਿਆ ਤੁਸੀਂ ਸੁਣਿਆ ਭਾਈ ਵੀਰ ਸਿੰਘ ਨੇ ਇੰਝ ਲਿਖਿਆ
ਗੁਰੂ ਨਾਨਕ ਸਾਹਿਬ ਮਾਤਾ ਸੁਲੱਖਣੀ ਜੀ ਨੂੰ ਕਹਿੰਦੇ ਸੁਲੱਖਣੀ ਚੰਗੀ ਲੱਗੇ ਗੱਲ ਵੇਖ ਲਿਓ ਕਈ ਵਾਰੀ ਇਹ ਵੀ ਕਹਿੰਦੇ ਜੀ ਕਰਤਾਰ ਦੀ ਸੁਲੱਖਣੀ ਪਰਮੇਸ਼ਰ ਦੀ ਸੁਲੱਖਣੀ ਕੀ ਕਹਿੰਦੀ ਹੈ ਐਡੀ ਭਾਰੀ ਪੰਡ ਵਿਚਾਰ ਹੈ ਚੁਕਾਤੀ ਐਡੀ ਦੂਰੋਂ ਲੂਣ ਦੀ ਪੰਡ ਲਿਆ ਥੱਕੇ ਟੁੱਟੇ ਭਾਈ ਵੀਰ ਸਿੰਘ ਜੀ ਨੇ ਲਿਖਿਆ ਕਹਿੰਦੇ ਭਾਈ ਪਿੰਦਰ ਭਾਜੀ ਨੇ ਲਿਖਿਆ ਵੀ ਮੈਨੂੰ ਇਹ ਪੰਡ ਚੁੱਕਣ ਵਾਲਾ ਇਸ ਤੋਂ ਇਲਾਵਾ ਹੋਰ ਕੋਈ ਨਜ਼ਰ ਹੀ ਨਹੀਂ ਆਇਆ ਅਤੇ ਭਾਈ ਵੀਰ ਸਿੰਘ ਜੀ ਨੇ ਇੰਝ ਲਿਖਿਆ ਕਰਤਾਰ ਦੀ ਸੁਲੱਖਣੀ ਇਹ ਪੰਡ ਤੇ ਕੁਝ ਵੀ ਭਾਰੀ ਨਹੀਂ ਗੁਰੂ ਨਾਨਕ ਸਾਹਿਬ ਕਹਿੰਦੇ ਆ ਇਹ ਪੰਡ ਤੇ ਕੁਝ ਵੀ ਭਾਰੀ ਨਹੀਂ ਇਸ ਲੈਣੇ ਨੇ ਤਿੰਨਾਂ ਜਗਤਾਂ ਦੀ ਪੰਡ ਆਪਣੇ ਸਿਰ ਤੇ ਚੁੱਕਣੀ ਆਪਣੀ ਫੈਲ ਤੇ ਲਾਈ ਨਹੀਂ ਆਪੋ ਸਿਫਤਾਂ ਕੀਤੀਆਂ ਜਿੰਨੇ ਵੀ ਉੱਠੇ ਉਹਨਾਂ ਬਹਿ ਜਾਓ ਫੈਲ ਲਾ ਜਾਓ ਆਪਣੀ ਤੁਹਾਡੇ ਭਰੇ ਲਈ ਬਾਕੀ ਤੁਹਾਡੀ ਆਪਣੀ ਫੈਲ ਲਾ ਲਈਏ ਫਿਰ ਆਪਾਂ ਸਮਾਪਤੀ ਕਰ ਦਿਆਂਗੇ ਆਓ ਸਾਰੇ ਫੈਲ ਲਾਈਏ ਅੱਜ ਪ੍ਰੋਗਰਾਮ ਹੀ ਜਿਹੜਾ ਨਾ ਸਿੰਘਾਂ ਦੀ ਸੰਗਤ ਪਿੰਡ ਚਿੱਟੀ ਦੀ ਸੰਗਤ ਪਿੰਡ ਨਕੋਦਰ ਦੀ ਸੰਗਤ
ਸੰਦੀਪ ਕੁਰ ਭੈਣ ਜੀ ਜਲੰਧਰ ਤੋਂ ਹਰਜਿੰਦਰ ਸਿੰਘ ਉਹਨਾਂ ਦੇ ਘਰੋਂ ਇਹ ਸਾਰੀ ਸਾਧ ਸੰਗਤ ਵੱਲੋਂ ਭੈਣ ਜੀ ਕੁਲਵਿੰਦਰ ਕੌਰ ਇਹ ਸਾਰੀ ਸੰਗਤ ਵੱਲੋਂ ਅੱਜ ਦੇ ਸਮਾਗਮ ਹੋ ਰਹੇ ਨੇ ਜੀ ਗੁਰੂ ਸਾਹਿਬ ਦੀ ਕਿਰਪਾ ਨਾਲ ਇੱਕ ਸੋਨੂ ਵੀਰ ਜੀ ਜਿਹੜੇ ਤਬਲਾ ਵਜਾਉਂਦੇ ਆ ਇੱਕ ਪ੍ਰੀਤ ਵੀਰ ਜੀ ਇਹਨਾਂ ਦੋਵਾਂ ਵੀਰਾਂ ਨੇ ਉਪਰਾਲਾ ਕੀਤਾ ਕਿਸੇ ਨੇ ਆਪਣੇ ਘਰ ਗੋਲਕ ਲਵਾਉਣੀ ਹੋਵੇ ਜਾਂ ਵੈਸੇ ਲਹਾਣਾ ਹੋਵੇ ਵੀ ਸੇਵਾ ਮਹੀਨੇ 'ਚ ਇੱਕ ਵਾਰੀ ਇਹ ਆਪ ਪਹੁੰਚਣਗੇ ਸਾਰਾ ਸੇਵਾ ਦੀ ਡਿਊਟੀ ਨਿਭਾਉਣ ਲਈ ਜਸਵਿੰਦਰ ਸਿੰਘ ਨੂੰ ਨਾਂ ਲਿਖਾ ਦਿਓ ਲਿਟਲ ਨੂੰ ਮੈਨੂੰ ਕਿਸੇ ਨੂੰ ਵੀ ਹਲਕੀ ਜੀ ਨੌ ਸਮੇਂ ਹੁਣ ਆਓ ਸਤਸੰਗ ਜੀ ਭਾਈ ਗੁਰਸੇਵਕ ਸਿੰਘ ਜੀ ਗੁਰੂ ਰਾਮਦਾਸ ਜੀ ਦੇ ਘਰ ਦੇ ਅਰਦਾਸੀਏ ਦਰਸ਼ਨ ਦਿੱਤੇ ਜੀ ਆਇਆਂ ਨੂੰ ਚਲੋ ਫੈਲ ਵਧੀਆ ਵੇਲੇ ਲੱਗ ਜਾਏ ਗੁਰੂ ਰਾਮਦਾਸ ਜੀ ਦੇ ਸੇਵਕ ਵੀ ਆ ਗਏ ਸਾਰੇ ਫੈਲ ਲਾਇਓ ਮੇਰੀ ਵੀ ਮੈਨੂੰ ਸੰਗਤ ਦਾ ਹੀ ਆਸਰਾ ਜੇ ਰੱਖ ਬਾਬਾ ਨਾਨਕਾ ਰੱਖ ਬਾਬਾ ਨਾਨਕਾ ਰੱਖ ਬਾਬਾ ਨਾਨਕਾ ਰੱਖ ਬਾਬਾ ਨਾਨਕਾ ਇਹ ਫੈਲ ਹੈ ਬਾਬਾ ਜੀ ਸਾਨੂੰ ਵੀ ਰੱਖ ਅੱਗੇ ਧਾਰਨਾ ਬਣ ਜਾਂਦੀ ਕਈ ਵਾਰੀ ਆਪਣੇ ਆਪ ਇਹ ਕਵਿਤਾ ਹੈਗੀ ਆ ਭਾਈ ਵੀਰ ਸਿੰਘ ਜੀ ਮੈਨੂੰ ਵੱਜੀ ਬੜੀ ਹੈ ਤੇ ਕਾਫੀ 40-50 ਲੈਣਾਂ ਦੀ ਮੈਂ ਦੋ ਹੀ ਵਿੱਚੋਂ ਲਈ ਹੈ ਰੱਖ ਬਾਬਾ ਨਾਨਕਾ ਰੱਖ ਬਾਬਾ ਨਾਨਕਾ ਟੁੱਟ ਗਿਆ ਐ ਸਮਝ ਲਓ ਗੁਰੂ ਨਾਨਕ ਨੇ ਮੈਨੂੰ ਆਪਣੇ ਤੋਂ ਵੱਖਰਾ ਕਰ ਦਿੱਤਾ ਵੱਖਰਾ ਕਰ ਦਿੱਤਾ ਮੁਸਲਿਮ ਧਰਮ ਜੋ ਬੀਬੀ ਸੀ ਨਾ ਰਹਿਬਾ ਬੜੀ ਮੇਰ ਸੀ ਕਮਾਈ ਇੰਨੀ ਸੀ ਉਹਦੇ ਸਾਹਮਣੇ ਨੈਗਟਿਵ ਪੋਜ਼ਿਟਿਵ ਜਾਨਵਰ ਵੀ ਆ ਜਾਣ ਉਹਨਾਂ ਦਾ ਵੈਰ ਖਤਮ ਹੋ ਜਾਂਦਾ ਸ਼ੇਰ ਅਤੇ ਬੱਕਰੀ ਵੈਰ ਛੱਡਦਾ ਹੀ ਨਹੀਂ ਕੁੱਤੇ ਬਿੱਲੀ ਦਾ ਵੈਰ ਇਸ ਤਰ੍ਹਾਂ ਹੀ ਹੋਰ ਉਹਦੇ ਸਾਹਮਣੇ ਕੋਈ ਵੈਰ ਰੱਖਣ ਵਾਲੇ ਵੀ ਜਾਨਵਰ ਆ ਜਾਣ ਕਮਾਈ ਇੰਨੀ ਸੀ ਉਹਨਾਂ ਦਾ ਵੈਰ ਮੁੱਕ ਜਾਂਦਾ ਸੀ ਆਖੋ ਸੱਚ ਇੱਕ ਟੋਲਾ ਆਇਆ ਕਿੱਧਰ ਆਏ ਜੀ ਕਹਿੰਦੇ ਅੱਜ ਸਾਨੂੰ ਸਵੇਰੇ ਸੁਪਨਾ ਆਇਆ
ربا جی تسی چولا بدل گئے آخو ساتھ تسی چڑھائی کر گئے او جی تمی نہیں سمجھے دو منٹ بیتے دوجا ڈولا آ گیا بھائی کیویں کہندے سانو سپنا آیا تسی چڑھائی کر گئے تیجا چوتھا پنجواں یار دو ہزار بندہ آ گیا ربا کہندی سارے نو ایکو سپنا سارے نو ایکو سپنا ਸਾਰਿਆਂ ਨੂੰ ਕਹਿੰਦੀ ਕਹਿੰਦੀ ਹਾਂ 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 ਤੁਹਾਨੂੰ ਸੱਚਾ ਸੁਪਨਾ ਆਇਆ ਕਹਿੰਦੇ ਤੁਸੀਂ ਸਾਡੇ ਸਾਹਮਣੇ ਜੀਂਦੇ ਬੈਠੇ ਹੋ ਸਾਨੂੰ ਸੁਪਨਾ ਆਇਆ ਤੁਸੀਂ ਚੜ੍ਹਾਈ ਕਰ ਗਏ ਹੋ ਮੌਤ ਹੋ ਗਈ ਸੁਪਨਾ ਕਿਵੇਂ ਸੱਚਾ ਹੈ ਰਹਿਬਾ ਸਾਰਿਆਂ ਨੂੰ ਕਹਿੰਦੀ ਅੱਜ ਮੇਰਾ ਅੰਮ੍ਰਿਤ ਵੇਲਾ ਟੁੱਟ ਗਿਆ ਅੱਜ ਮੇਰਾ ਅੰਮ੍ਰਿਤ ਵੇਲਾ ਟੁੱਟ ਗਿਆ ਅੱਜ ਮੈਂ ਅੱਲਾ ਦੀਆਂ ਨਜ਼ਰਾਂ ਵਿੱਚ ਮੇਰੀ ਮੌਤ ਹੀ ਕਿਹੜੀ ਪੰਕਤੀ ਹੈ ਜੀ ਫਰੀਦਾ ਚਾਲੀ ਪੰਜਾਹ ਲਾਈਨਾਂ ਦੀ ਮੈਂ ਦੋ ਲਾਈਨਾਂ ਲਈ ਪੈਰ ਲੱਗ ਜੇ ਦੂਜੀ ਲਾਈਨ ਪੜਿਓ ਸਾਰੇ ਤਾਰ ਬਾਬਾ ਨਾਨਕ ਦਿਹਾੜਾ ਲੰਘਿਆ 21 ਅਪ੍ਰੈਲ ਆਗਮਨ ਦਿਨ ਗੁਰੂ ਅੰਗਦ ਸਾਹਿਬ ਜੀ ਦਾ ਅੱਜ ਉਹ ਬੜੇ ਖੁਸ਼ ਹੋਣਗੇ ਬੜੇ ਖੁਸ਼ ਹੋਣਗੇ ਬੈਠੇ ਵੀ ਹੋਣਗੇ ਕਿਉਂ ਖੁਸ਼ ਹੋਣਗੇ ਕਿ ਜਿਹੜੀ ਪੜ੍ਹਾਈ ਮੈਂ ਕੀਤੀ ਹੈ ਉਹ ਤੂੰ ਕਰ ਰਿਹਾ ਐਡੀ ਭਰੋਸੇ ਦੀ ਪੜ੍ਹਾਈ ਮੈਨੂੰ ਰੱਖਣ ਵਾਲਾ ਵੀ ਤੂੰ ਹੈ ਆਪਣੇ ਤੋਂ ਵੱਖ ਕਰਨ ਤੋਂ ਬਚਾਉਣ ਵਾਲਾ ਵੀ ਤੂੰ ਹੈ ਤਾਰਨ ਵਾਲਾ ਵੀ ਤੂੰ ਹੈ ਹੁਣੇ ਕੀ ਬੋਲਿਆ ਜੀ ਤਾਰ ਬਾਬਾ ਨਾਨਕਾ ਤਾਰ ਬਾਬਾ ਨਾਨਕਾ ਤਾਰ ਬਾਬਾ ਨਾਨਕਾ ਤਾਰ ਬਾਬਾ ਨਾਨਕਾ ਡੇਢ ਲਾਈਨ ਹੋ ਗਈ ਦੂਜੀ ਲਾਈਨ ਦੀ ਅੱਧੀ ਲਾਈਨ ਤਾਰ ਬਾਬਾ ਨਾਨਕ ਅੱਗੇ ਭਾਈ ਵੀਰ ਸਿੰਘ ਨੇ ਕਿਵੇਂ ਦੱਸਿਆ ਫੈਲ ਲਾਓ ਤਾਰ ਬਾਬਾ ਨਾਨਕ ਕਰ ਪਾਰ ਬਾਬਾ ਨਾਨਕ ਕਰ ਪਾਰ ਕਿਉਂ ਛੋਟੋ
ਸਰਗਮ ਸਰਗਮ ਲਾ ਦੇ ਇਹ ਜੋ ਸਰਗਮ ਲਾ ਦੇ ਸਾਗ ਸਰਗਾ ਬਦਾ ਸਾ ਸਾਰਾ ਬਗਰ ਸਰਗਾ ਬਦਾ ਸਾ Hello.